कबूतर तो है चून होए वधे मेरा दिल इस वेरी नुमान नाल बाजी लावा जेड़े दित्ते होण ना अगा मांग में भी बच्चियां ते ओ भी वापस लेना काई ना काई करदा हां ये नुमान की याद रखसी मेरे कबूतर बाजी भी उसे ना लावनी है पता नहीं चीना कबूतर केड़ी लावेंगे की करता पे मु बशेर को जीना कबूतरा नु वेदा पे आ ए सारी दिहाड़ी हो गए ने छुट्टे हन कबूतरा नु ध्यान हटा के कदी साडे ले ध्यान कर लिया करो वेख तेरा साईं मरिया होया इस वजह तू मैं नहीं चाहता बे तेनू लोकी गल्ला करेना तू किन्नी बारी ये गल मेनू करसे मैनू जरा ये दस मां हुन मैं थोड़ी ओनू मारे ओला दी आई ना मर गया पर मैं तू ओनू हर वेले ओनू नाल दरुई बना बस चकार ओनू और गल कर लिया करो सो गल हुंदी बंदा दुनियादारी को दुख सुख वादी घाटी खुशी गमी तू हर वेले मेरे घर वाले नु कितनी मेरी आखी खली है मेरे घर आया कर घर तेरे जवान दी है अगर मैं आवन जावे लग जासा ते लोकी की आखसे लोकी तो भोकदे रहंदे ना हुण लोकां तों डर के बंदा तो मुड़ जी नहीं सकदा नहीं पक्का उसा वादा वेख लमी कोई मसला ना बने तेरे वादे तो खा गए अच्छा नहीं कोई मसला नहीं बनता घर साड़ा जिंदगी साड़ी कोई की आखसी सानु चल ठीक है मां हुन ले सच चंगा ठीक है मैं हाथ मुक गई है मोड़ा देने छोर खराब है छोर की करेनो आजकल दियां रन्ना ही यो जे काम कर दियां वदियां नु बे तेरा साईं मरे होया जवान तेरे घर थी है ते तू मेरे ही चुकी कड्डू है चंगा मुबशर भाई फोन तो किया है कि मैं आंदा पियां ते हज तक आया कोई नहीं चलो आ भाई सी अनुमान सुना हां खैर होवे यार मेरा तो कोई सितारा ही हो जे मैं हुण की करा दस नाले तैनूं कितनी मेरी आख्या भाई अपना देहाती माहौल है तो की बाहर जाके चार जमातां पड़ लईआं ते आ पैंट जई ते आ ਹਾਲਤ ਪਾਈ ਵਧਾਉਣਾ ਦਰਸਲ ਕੱਪੜੇ ਮੇਰੇ ਹਿੰਨ ਕੋਈ ਨਹੀਂ ਮੈਂ ਹੁਣ ਸਮਝਣਾ ਤੇ ਮੁੰਡ ਮੈਂ ਕੱਪੜੇ ਪੈਸਾ ਨਾ ਟੈਨਸ਼ਨ ਲੈ ਹੁਣ ਆ ਜੂ ਗਏ ਇੱਥੇ ਦਿਹਾਤ ਇੱਥੇ ਦਿਹਾਤੀ ਬਣ ਵੀ ਸੈਂ ਚਲੋ ਇਹਨਾਂ ਗੱਲਾਂ ਨੂੰ ਛੋੜੋ ਆ ਨਹੀਂ ਦੂਈ ਕੀ ਨਾਂ ਹੈ ਮੇਰੇ ਨਾਂ ਹੀ ਜ਼ਹਿਨ ਤੂੰ ਲੱਥਾ ਕਲਾ ਤੂੰ ਵੀ ਯਾਰ ਉਹਨੂੰ ਜਾਣਨਾ ਹੈ ਉਹ ਜੇ ਦਸਾਈ ਮਰਿਆ ਹੋਇਆ ਹੈ ਅੱਛਾ ਉਹ ਕਨੀਜ਼ਾ ਹਾਂ ਉਹ ਜਿਹੜੀ ਕਨੀਜ਼ਾ ਹੈ ਹਾਂ ਮੈਂ ਪੱਠੇ ਵੱਡਦਾ ਵਧਾਉਂਵਾ ਤਾਂ ਉਹ ਮੇਰੇ ਮਗਰ ਆ ਜਾਂਦੀ ਹੈ ਉਹ ਕਿਉਂ ਕਾਈ ਸੋਰ ਨਹੀਂ ਹੂੰ ਕਬੂਤਰਾਂ ਨੂੰ ਚੋਕ ਪੈਂਦਾ ਵਧਾਉਂ ਤਾਂ ਉਹ ਮਗਰ ਆ ਜਾਂਦੀ ਹੈ ਅੱਛਾ ਮੈਂ ਤਾਂ ਬੜੇ ਰੋਲੇ 'ਚ ਪਿਆ ਹੋਇਆ ਹਾਂ ਮੈਨੂੰ ਉਹਦੀ ਨੀਅਤ ਸਹੀ ਕਾਹ ਨਹੀਂ ਲੱਗਦੀ ਸਾਈਂ ਉਹਦਾ ਮੋਇਆ ਹੋਇਆ ਸਹੀ ਅਤੇ ਮੈਨੂੰ ਇਹ ਗੱਲ ਜ਼ੇਬ ਨਹੀਂ ਦਿੰਦੀ ਯਾਰ ਕੀ ਅੱਜ ਕੱਲ੍ਹ ਦਾ ਦੌਰ ਆ ਨਹੀਂ ਤੇ ਆਦੀ ਕੀ ਹੈ ਤੈਨੂੰ ਇਹੋ ਆਉਂਦੀ ਹੈ ਵੀ ਮੇਰੇ ਘਰ ਚੱਕਰ ਲਾਇਆ ਕਰ ਅਤੇ ਤੂੰ ਲਾਇਆ ਕਰ ਉਹ ਭਾਈ ਮੈਂ ਨਹੀਂ ਜਾਂਦਾ ਇਸ ਤੂੰ ਬਈ ਤੈਨੂੰ ਪਤਾ ਹੈ ਇੱਥੇ ਚੰਗੀ ਭਲੀ ਇੱਜ਼ਤ ਹੈ ਉਹ ਅੱਲਾ ਦੇ ਬੰਦਿਆ ਸਾਨੂੰ ਕੋਈ ਆਧਾ ਤੇ ਅਸਾਂ ਵੱਜ ਕੇ ਜਾ ਗਿਆ ਸਾਨੂੰ ਕੋਈ ਆਧਾ ਨਹੀਂ ਹੈ ਲੋ ਬਈ ਤੈਨੂੰ ਆਹ ਦਿੰਦੇ ਤੂੰ ਵਹਿੰਦਾ ਨਹੀਂ
कमाल हो गई है। आज मैं भी इरादा बनाई खला, आज मैं चक्कर लाता वहां, ये भला आंधी की है। सच्ची पूछे ना तो मैं इस तू नाम जानता इगे, इस मैंने बहु वेरी आखे सही। मैं इस तू नाम जानता, मेरे अम्मी अबू नु पता लग गया ना, साई ए दा मरिया होया जवान उसके थी ये। अच्छा भाई लोकी गल्ला करे से हूं, मैं भी नीति खला भाई, मैं आज जो दयाल जावा आंधी की ये पता था लगे। तू नहीं जानता ना ते मैनू किवे गल, मैं भाई पहले मैनू उदू पता करण दे, पता नहीं आंधी की है। मैं भावे और समझी वदा दे देले ची हो जी गल ही ना होवे। हां ते मोड़ पहले मैं जाके पता करण दे कारया, पता करया मोड़ मैं तेन दसेसा, मोड़ दसी वलदा देवी सही है। मैं तेन जरूर बड़े तेरे तो इलावा और मैं के दसना, मैंने तेरे इंतजार रहा से। चल ठीक है ठीक हो गए ते। ओ अपन जेड़े कबूतर ले आने मुबशर बिरा कबूतरन दी ता गल ही ना कीती कर, मेरे जितने कबूतरन जे सलदिल्ला भी सारे फाट के ला जा। इस वेरी में बाजी भी तेरे नाल लावणी है, तू टेंशन ना ला, मैं बैठा ना ना परेशान। चल ठीक है, आजे कनी जालू ता मैनू होवा, कनी जालू होवा के जे तेरा ना दिल होवे ना ते मेरी गल बना मैं बैठा। चल ठीक ठीक है, ये जंगा बंदा भी सानू कोई लिफ्ट ही नहीं मरेंदा ते इनू अगले पिछू सदेंदे ने, पिछू पट्ठे वड्डण वैंदा जणे मैनू सदेंदी है, ते मेरे अगू पिछू होंदी वदी कमले आ तू जा, तू दी गल सुन दे की आदी है। ओ दा मर्द मर गए ते ना निकाह करेंदी होसी, जहरी गल है, होर ते जे नहीं कोई गल ही नहीं आंदी। तू बिना किधर रह के घंटे दा पानी मंगे तेरे कोलो नी। अस्सलाम वालेकुम, वालेकुम सलाम, आई दे आ जाओ, बड़ी गल है, आज तो लगदा है बोल के आ गए हो। हां मैं आख्या इतनी वेरी जो कनीज मैनू आखी खली है, जाके गल सुनता वा। चलो मेहरबानी तुसी आ गए, और कीवे तबीयत से ठीक है? अल्लाह दा शुक्र है। किरो भी लेके आई पानी, तुमने मर जाए निकले बाहर, ये तो मेनू मेरी तदी मेनू जलील कीती खड़ोती है, हजार इन आवाज मारो के निकलती है, घंटा ला छड़ती है, 10 बारी को पानी मांग लिया सु इन सुनती नहीं, पता नहीं अल्लाह जाने यानी मोबाइल तो नहीं लगी खड़ोती। नहीं नहीं पानी लेके आ रही सु, आ होने ना पीबो जी, ए जमान ਐ ਮੇਰੀ ਕਾਕੀ ਏ, ਇੱਥੇ ਬਹੁਣੀ ਨੇ, ਐ ਮੇਰੀ ਧੀ ਏ। ਅੱਛਾ ਹਾਂ ਮਾਸ਼ਾਅੱਲਾ ਸੋਹਣੀ ਏ। ਹਾਂ ਅੱਲਾ ਪਾਕ ਨਸੀਬ ਸੋਹਣੇ ਕਰੇ। ਬਸ ਕੀ ਕਰਦੀ ਰਹੀ? ਕੁਛ ਨਹੀਂ, ਇੰਦੇ ਪਾਸ ਅੰਦਰ ਬੈਠ ਰਹੀ ਆ, ਕੋਈ ਇੰਨੀ ਗਰਮੀ 'ਚ ਬੈਠੀ ਰਹੀ ਜਵਾਨ ਦੇ ਇਹ ਆਪਣੇ ਚੌਧਰੀ ਨੇ। ਹਾਂ ਇਹ ਉਹ ਗਈਆਂ ਮੈਂ ਹਵੇਲੀ ਕਬੂਤਰਾਂ ਕੋਲ ਖੜੋਤਾ ਆਈ ਮੈਂ ਕਲਾ ਲਵੀ ਕਿਸੇ ਦਿਨ ਚੱਕਰ ਤੇ ਮੁੜ ਅੱਜ ਆਇਆ। ਆ ਜਾਇਆ ਕਰ ਤੂੰ, ਕਿਹੜਾ ਸਹਿਰੀ ਸਲਾਮਤੀ ਕਿਸੇ ਕੋਲ ਪੁੱਛ ਕੇ ਆਉਣਾ ਹੁੰਦਾ ਹੈ। ਨਹੀਂ ਨਹੀਂ ਅੱਜ ਲਾਇਆ ਤਾਂ ਹੈ ਚੱਕਰ। ਯਾਰ ਤੂੰ ਬਹਿ ਗਈ ਆ ਮਾਣੋ ਗੱਲਾਂ ਸੁਣਨ, ਵੱਡਿਆਂ ਦੀ ਗੱਲਾਂ ਨਹੀਂ ਸੁਣੀ ਤੇ ਜਾ ਕੇ ਆਟਾ ਮੈਂ ਆਪੇ ਹੀ ਤਾਂ ਆਖਿਆ ਬੀਬੋ ਮੈਂ ਤਾਂ ਤਾਂ ਬੈਠੀ ਆ। ਗਲਾਸ ਚਾਲ ਜਾ ਤੇ ਆਟਾ ਗੋਲ ਸ਼ਾਮ ਆਈ ਖੜੋਤੀ ਨੇ। ਅੱਛਾ ਤੂੰ ਕੀ ਬਾਰ ਬਾਰ ਪੁੱਛਣਾ ਵੀ ਕਿਉਂ ਠਹਿਰ ਹੈ ਤੇ ਤੂੰ ਬੱਚਾ ਹੈ, ਤੈਨੂੰ ਨਹੀਂ ਪਤਾ ਵੀ ਮੈਂ ਤੈਨੂੰ ਕਿਉਂ ਸਦਨੀ ਹੈ, ਤੈਨੂੰ ਮੈਂ ਸਦਨੀ ਹੈ ਤੈਨੂੰ ਪਤਾ ਹੈ? ਦੱਸੋ ਤੂੰ ਬੱਚਾ ਹੈ, ਤੈਨੂੰ ਨਹੀਂ ਪਤਾ ਵੀ ਮੈਂ ਤੈਨੂੰ ਕਿਉਂ ਸਦਨੀ ਹੈ? ਦੱਸੋ ਕੀ ਗੱਲ ਹੈ? ਹਰ ਟਾਈਮ ਜੋ ਮੇਰਾ ਰਾਹ ਰੋਕਿਆ ਹੋਇਆ ਹੁੰਦਾ ਹੀ ਨੇ, ਮੈਂ ਆਖਿਆ ਅੱਜ ਪੁੱਛਾਂ ਤਾਂ ਸਹੀ ਅਸਲ ਵਜ੍ਹਾ ਕੀ ਹੈ? ਤੁਸੀਂ ਕਿਹੜਾ ਪੂਰੀ ਕਰ ਦਿਓ? ਦੱਸੋ ਖੈਰ ਦੀ ਗੱਲ ਹੈ, ਤੁਸੀਂ ਵੀ ਪਸੰਦ ਕਰਦੇ ਹੋ ਮੈਨੂੰ ਪਤਾ ਹੈ, ਤੇ ਤੁਹਾਨੂੰ ਪਤਾ ਮੈਂ ਵੀ ਤੁਹਾਨੂੰ ਪਸੰਦ ਕਰਦੀ ਹਾਂ, ਆਪਾਂ ਨਿਕਾਹ ਕਰ ਲਈਏ। ਨਿਕਾਹ ਤਾਂ ਮੈਂ ਕੋਈ ਨਹੀਂ ਕਰਨਾ, ਤੈਨੂੰ ਪਤਾ ਪਿੰਡ ਚੰਗੀ ਭਲੀ ਇੱਜ਼ਤ ਹੈ, ਅਗਰ ਕਿਸੇ ਨੂੰ ਪਤਾ ਲੱਗ ਗਿਆ ਨਾ ਬਈ ਮੇਰਾ ਇੱਥੇ ਆਉਣ ਜਾਉਣ ਹੈ ਮੇਰੇ ਘਰ ਵਾਲੇ ਬਾਂਡੇ ਹੀ ਚਾ ਕੇ ਬਾਹਰ ਸੱਟਣੇ। ਮੈਂ ਗੱਲ ਕਰਾਂ ਚੌਧਰੀ, ਤੈਨੂੰ ਆਪਣੀ ਇੱਜ਼ਤ ਦਾ ਤੁਹਾਨੂੰ ਕਿੰਨਾ ਖਿਆਲ ਹੈ? ਬਈ ਸਾਡੀ ਬਾਹਰ ਬੜੀ ਇੱਜ਼ਤ ਹੈ, ਕਿਸੇ ਬੇਵਾ ਨਾਲ ਸ਼ਾਦੀ ਕਰਨ ਨਾਲ ਤੁਹਾਡੀ ਇੱਜ਼ਤ ਖਤਮ ਹੁੰਦੀ ਹੈ ਜਾਂ ਖਰਾਬ ਹੁੰਦੀ ਹੈ, ਤੁਹਾਡੀ ਬੜੀ ਬੜੀ ਸੋਚ ਹੈ ਤੁਹਾਡੀ ਹੈ। ਨਹੀਂ ਨਹੀਂ ਉਹ ਗੱਲ, ਪਿਆਰ ਕਰਨਾ ਗਲਤ ਨਹੀਂ ਹੈ, ਮਤਲਬ ਨਿਕਾਹ ਕਰਨਾ ਗਲਤ ਹੈ? ਨਹੀਂ ਨਹੀਂ ਉਹ ਗੱਲ ਕੋਈ ਨਹੀਂ, ਜ਼ਹਿਰੀ ਗੱਲ ਹੈ, ਬੰਦਿਆਂ ਨੂੰ ਪਤਾ ਲੱਗਾ ਨਾ ਬਈ ਮੁਬਸ਼ਰ ਦਾ ਇੱਦੇ ਆਉਣ ਜਾਉਣ। ਤੇ ਮੁੜ ਕੀ ਹੈ ਪਤਾ ਲੱਗ ਗਿਆ ਸੀ? ਤੂੰ ਤੈਨੂੰ ਦੇ ਉਹ ਕੀ ਕਮਾ ਕੇ ਦਿੰਦੇ ਨੇ? ਚੱਲ ਠੀਕ ਹੈ, ਹੁਣ ਮੈਨੂੰ ਪਤਾ ਲੱਗ ਗਿਆ, ਮੈਂ ਚੱਕਰ ਲਾਇਆ ਕਰ ਸਕਦਾ। ਚੱਕਰ ਨਹੀਂ ਲਾਉਣਾ, ਚੱਕਰ ਚੱਕਰ ਦੀ ਹੋਰ ਗੱਲ ਹੈ ਨਾ, ਚੱਕਰ ਲਾਉਣਾ ਕੋਈ ਵੱਡੀ ਗੱਲ ਨਹੀਂ ਹੁੰਦੀ। ਤੂੰ ਨਿਕਾਹ ਕਰ ਸਿੱਧਾ ਮੇਰੇ ਨਾਲ, ਬਸ ਮੁੜ ਜਿਹੜਾ ਕੋਈ ਡਕਸੀ ਮੈਂ ਆਪੇ ਹੁਣ ਰੋਕ ਲਈ ਸਾਂ। ਤੂੰ ਕਰਨਾ ਹੀ ਨਹੀਂ ਕਰਨਾ, ਦੋ ਹਰ ਕੀ ਗੱਲ ਕਰੀਏ ਬਸ। ਮੈਂ ਕਰ ਸਾਂ ਤੇਰੇ ਨਾਲ ਨਿਕਾਹ, ਹਾਲੀ ਚਾਰ ਦੇ ਠਹਿਰ ਗਿਆ, ਪਹਿਲੇ ਮੈਨੂੰ ਪਤਾ ਤਾਂ ਲੱਗ ਲਵੇ ਨਾ ਬਈ ਤੂੰ ਵੀ ਮੇਰੇ ਨਾਲ ਪਿਆਰ ਕਰ। ਹਾਲੇ ਪਤਾ ਹੀ ਕੋਈ ਨਹੀਂ ਲੱਗਣ ਦੀ, ਮੈਂ ਮਤਲਬ ਮੈਨੂੰ ਤਾਂ
हासा इस गल ते आंदा पिया भी हले तेनू पता लगवावण दी जरूरत है भई मैं तेरे नाल प्यार करदी हां या नहीं करदी। पता ता अफसोस है वैसे है असल गल दा ते मैनू आज पता लगा है ना अगे तो कदी मैनू ए गल कीती आ इयो ही आनिया चक्कर लावे आ कदी गल बंदा समझ ही जांदा कोई एडी गल ता कोई नहीं भी तेनू हुण समझ ही नहीं आंदी। चल ठीक है मैं भी पठियाल गयो आम ते मैं चक्कर ला लिया कर कदी कदी मैं ले सा चल ठीक है चक्कर ला लिया कर ले सा चक्कर आटा कौन लिया नी फोत कि फोत हो गई है इतने भी जलील कर मारे ने पेट्रोल पवा ही लिया कर हर टाइम रेड़ी वधा होना ओ मैं जे ले चाहना मैं पवैना ते मैं ना पवावा ना ते कोई भी नहीं पवैंदा मैं जे असली ले जावा ना बाजार ते नहीं जे मैं रेड़ के ले आवना वापस हला ए ना गल्ला नु छाड़ो हां ते मैं ना ओ उदे गया किदे ओ अच्छा अच्छा उदे कनीज आंदे हर गए हां कनीज आ गया हम मैं अच्छा ते आज मैं उदे दिल दी गल पूछी है अच्छा ओ मैनू पियांदी आई मेरे नाल निकाह कर ला अच्छा ते मुड़ तू करेंदा पे ओ नहीं ओए मुड़ मेरा करवा च ओए ओ दी उम्र दा पता ही की भाई उम्र ओ दी कितनी है कितनी ओनु त मैं आख्या बे मैं तेरे नाल निकाह कर सा अच्छा लेकिन जे कितनी ऐ मैनू कोई नु पता ओन त ढेर सारी उम्र है सुपर लगदी मुड़ भरा दा फकर अस मुड़ रहा ओ नहीं मैं ओनु एस तू आख्या बे मैं तेरे नाल निकाह कर सा अच्छा मेरा आवण जावण ही लगा रासी ते जेड़ी ओदी थी आई क्या बात है मेरी तो ओदी थी ते आख है ए दे बहाने सेटिंग ओदे नाल कर सा ते एनु एवें गल्लां गप्पां च ना लाई रखिया आपे मुड़ सही है। अच्छा आखण तेरे गल करण दा ए मकसद है वे जासे तो ओदी मां नु मिलण हां ते सेटिंग ओदी निक्की धी नाल कीती खाला ते होर बड़िया ए दी उमर वेख ते मेरी उमर वेख ਕੋਈ ਦੀ ਜਿਹੜੀ ਧੀ ਹੈ ਨਾ ਮੈਨੂੰ ਬਹੁਤ ਚੰਗੀ ਲੱਗੀ ਹੈ ਪਹਿਲੇ ਮੈਨੂੰ ਪਤਾ ਹੈ ਤੂੰ ਕਿਸੇ ਦਾ ਤੇ ਹੈ ਮੈਂ ਤਾਂ ਅੱਗੇ ਭੁੱਲਾ ਰਿਹਾ ਆਮ ਪਹਿਲੂ ਹੀ ਇਹਦੀ ਗੱਲ ਮੰਨ ਜਾਵਣੀ ਆ ਇਹ ਤਾਂ ਅੱਜ ਰੱਬ ਤੂੰ ਵਗ ਗਿਆ ਤੂੰ ਆਖਿਆ ਜਾ ਉਹ ਤਾਂ ਚਲੋ ਠੀਕ ਹੈ ਮੋੜ ਮਿਲਸਾਂ ਜਿਹੜੀ ਗੱਲ ਹੋਈ ਮੈਂ ਤੈਨੂੰ ਦੱਸੇਸਾਂ ਚਲੋ ਕੋਈ ਸਾਡੇ ਲਾਇਕ ਹੋਵੇ ਤਾਂ ਦੱਸੇ ਅਸਾਂ ਤਿਆਰ ਹਾਂ ਨਹੀਂ ਤੇਰੇ ਲਾਇਕ ਕੋਈ ਪੈਸੇ ਦੀ ਲੋੜ ਹੋਵੇ ਕਿਸੇ ਸ਼ਹਿ ਦੀ ਲੋੜ ਹੋਵੇ ਭਰਾ ਆਏ ਅਸਾਂ ਓਏ ਆਏ ਵੇਦਾ ਪਿਆ ਤੇਰੇ ਪੈਸਿਆਂ ਦੀ ਮੈਨੂੰ ਕਾਈ ਲੋੜ ਨਹੀਂ ਸਿੱਧੀ ਗੱਲ ਤੂੰ ਜੂ ਪੈਸੇ ਦੇ ਕੇ ਆਖਣਾ ਮੈਨੂੰ ਵੀ ਨਾਲ ਲੈ ਜਾ ਤੇ ਤੂੰ ਭਾਵੇਂ ਮੈਨੂੰ ਲੱਖ ਵੀ ਦੇਵੇ ਨਾ ਤੇ ਤੈਨੂੰ ਤਾਂ ਮੈਂ ਮੋੜ ਵੀ ਉਸ ਘਰ ਨਹੀਂ ਲੈ ਜਾਵਾਂ ਬਹੁ ਬੈਣ ਹਾਂ ਤੇ ਮੈਨੂੰ ਪਤਾ ਤੂੰ ਮੇਰਾ ਕੰਮ ਹੀ ਉਲਟਾ ਵਜਾਵਣਾ ਮੈਂ ਜਾਂ ਤਾਂ ਤੇਰੀਆਂ ਆਤਾਂ ਨਾ ਜਾਣਦਾ ਹਾਂ ਚਲੋ ਠੀਕ ਚੰਗਾ ਅੱਲਾ ਪੁੱਛ ਸੀ ਹਾਂ ਉਹ ਮੋ ਠੀਕ ਹੈ ਵੇਖੇ ਤੇ ਕੰਮ ਵਿਹਲੀ ਹੋ ਕੇ 24 ਘੰਟੇ ਰੱਲੇ ਖਾਵਣਾ ਪੀਵਣਾ ਤੇ ਮੁਨਾਫੇ ਅੱਜ ਕੱਲ੍ਹ ਦਾ ਕੋਈ ਯਾਰ ਵੇਲੀ ਨਹੀਂ ਹਰ ਕੋਈ ਮਤਲਬ ਤੱਕ ਹੈ ਨਾ ਦੋਸਤੀ ਅਤੇ ਨਾ ਪਿਆਰ ਦੋਸਤੀ ਵੀ ਮਤਲਬ ਤੱਕ ਅਤੇ ਪਿਆਰ ਹੀ ਮਤਲਬ ਤੱਕ ਜੈਸੇ ਮਤਲਬ ਨਿਕਲ ਗਿਆ ਹਰ ਸ਼ੈ ਖਤਮ ਇਹ ਮੁਬਸ਼ਰ ਦੇ ਹਾਲ ਵੇਖ ਲਓ ਮੈਨੂੰ ਆਖਦਾ ਪਿਆ ਮੈਂ ਤੇਰੇ ਕੋਲ ਤੂੰ ਲੱਖ ਰੁਪਈਆ ਦੇ ਜਾ ਅਤੇ ਮੈਂ ਤਾਂ ਇਹਨਾਂ ਤੈਨੂੰ ਲੈ ਜਾਵਾਂ ਵਾਹ ਸੁਭਾਨ ਅੱਲਾ ਖੇਡਦੀ ਰਹੀ ਕਾਰੋ ਤੇਰੀ ਮਾਂ ਨੂੰ ਮੈਂ ਵੇਖਿਆ ਈ ਜਾਂਦੀ ਪਈ ਆ ਪਠਿਆਲ ਮੈਂ ਆਖਿਆ ਵੀ ਜਾ ਕੇ ਮੈਂ ਚੱਟ ਜਾਪ ਗਰੜਾ ਲਾ ਆਵਾਂ
ਮਾਂ ਨੂੰ ਸ਼ੱਕ ਸ਼ੁਬਾ ਤਾਂ ਕੋਈ ਨਹੀਂ ਹੋਇਆ ਬਈ ਮੁਬਸ਼ਰ ਮੈਂ ਮਿਲਣ ਆਂਦਾ ਨਹੀਂ ਨਹੀਂ ਚਲੋ ਚੰਗੀ ਗੱਲ ਹੈ ਵੇਖ ਲਾ ਤੇਰੀ ਮਾਂ ਪਤਾ ਹੀ ਮੈਨੂੰ ਕੀ ਆਂਦੀ ਆ ਮੇਰੇ ਨਾਲ ਨਿਕਾਹ ਕਰ ਲਾ ਹੈ ਸਹੀ ਪਈ ਹੋਸ਼ ਚ ਮੇਰੀ ਮਾਂ ਤੈਨੂੰ ਇੰਜ ਆਖੇ ਸ਼ਰਮ ਨੂੰ ਆਉਂਦੀ ਪਈ ਇੰਦੀ ਗੱਲ ਕਰਦੇ ਆਂ ਵਾਰੀ ਉਹ ਮੈਨੂੰ ਵੀ ਪਤਾ ਮੈਂ ਕੋਈ ਉਹਦੇ ਨਾਲ ਨਿਕਾਹ ਕਰਦਾ ਪਿਆ ਹੂੰ ਮੈਂ ਤੇਰੇ ਨਾਲ ਸ਼ਾਦੀ ਕਰਦਾ ਤੂੰ ਮੈਨੂੰ ਪਿਆਰ ਕਰਦਾ ਜਾਂ ਮੇਰੀ ਅੰਮਾ ਨੂੰ ਆਇੰਦਾ ਤੂੰ ਪਿੱਛੇ ਤੂੰ ਟਕਰਿਓ ਵੀ ਨਾ ਤਾਂ ਮੈਂ ਤੇਰਾ ਬੁਲਾਣਾ ਚੁਲਾਣਾ ਤੈਨੂੰ ਛੱਡ ਦੇਣਾ ਮੈਂ ਤੈਨੂੰ ਦੱਸਦੀ ਪਈ ਉਹ ਤੂੰ ਨਿਰਾਜ਼ ਕੋਈ ਨਾ ਹੋ ਤੇ ਮੈਂ ਤੇਰੇ ਮਗੇਰੀ ਅੰਮਾ ਤੇਰੀ ਅੰਮਾ ਦੇ ਪਿੱਛੇ ਮੈਂ ਕੋਈ ਨਹੀਂ ਆਉਂਦਾ ਅੱਛਾ ਹਾਂ ਤੇ ਅੰਮਾ ਨੂੰ ਪਤਾ ਨਾ ਲੱਗਣ ਦੇਵੀਂ ਅੱਛਾ ਚੁੱਪ ਕਰਕੇ ਆਪਾਂ ਨੇ ਨਿਕਾਹ ਕਰ ਲਈ ਸਾਂ ਠੀਕ ਹੋ ਹਾਂ ਤੇਰੀ ਮਾਂ ਨੂੰ ਮੈਂ ਕੋਈ ਨਹੀਂ ਪਤਾ ਲੱਗਣ ਦਿੰਦਾ ਹੁਣ ਮੈਂ ਉਹਦੇ ਕੋਲ ਆਇਆ ਵੀ ਕੋਈ ਨਹੀਂ ਕਰਦਾ ਅੱਛਾ ਜਦੋਂ ਤੂੰ ਆਈ ਉਹਨਾਂ ਕੱਲੀ ਉਸੇ ਲਈ ਮੈਂ ਆਇਆ ਕਰ ਸਾਂ ਸਹੀ ਹੈ ਚੰਗਾ ਮੇਰੀ ਬਿੱਲੀ ਕੈਸੀ ਓ ਬਿੱਲੀ ਆ ਵੀ ਤਾਂ ਤੂੰ ਬਿੱਲੀ ਹੈ ਇਹ ਤਾਂ ਵੇਖੋ ਕਿੱਡੀ ਸੋਹਣੀ ਸੋਹਣੀ ਹੈ ਜੀ ਸੋਹਣੀ ਹੈ ਨਾ ਚੰਗਾ ਅੰਮਾ ਹੀ ਨਾ ਤੇਰੀ ਆ ਜਾਵੇ ਨਹੀਂ ਤਾਂ ਉਹ ਪਹਿਲੂ ਨਿਕਾਹ ਕਰਨ ਨੂੰ ਕਾਲੀ ਵਧੀ ਹੈ ਜੀ ਹਾਂ ਤੁਸੀਂ ਜਾ ਚੰਗਾ ਚੰਗਾ ਆ ਮੇਰੀ ਮਾਣਾ ਹੈ ਮੇਰੀ ਕੁੱਤੀ ਬਿੱਲੀ ਇਹ ਵੇਖੇ ਨਾ ਭਲਾ ਪਾਗਲ ਤਾਂ ਨਹੀਂ ਮੇਰੀ ਮਾਂ ਇੰਦੀ ਨੂੰ ਗੱਲ ਕਰੂ ਐਸੇ ਹੀ ਸ਼ਰਮ ਨਹੀਂ ਆਉਂਦਾ ਪੈਣ ਇਹ ਮੇਰੀ ਅੰਮਾ ਉਦੋਂ ਜਦੋਂ ਮੈਂ ਪਾਣੀ ਦਿੱਤਾ ਸੀ ਉਦੋਂ ਕੁਛ ਤਾਂ ਕਾਨ ਆਈ ਵੀ ਜਦੋਂ ਮੈਨੂੰ ਆਖਿਆ ਸੁੰਦਰ ਟੋਰ ਜਾ ਤੇ ਆ ਪਿੱਛੇ ਥੱਲੇ ਬੈਠੇ ਰਹੇ ਆ ਵੈਸੇ ਗੱਲ ਕੋਈ ਮੰਨਣ ਵਾਲੀ ਵੀ ਹੈ ਪਰ ਮੈਂ ਇਹ ਤਾਂ ਨਹੀਂ ਹੋਵਣ ਦੇਣਾ ਵੀ ਮੈਂ ਉਹਦੇ ਨਾਲ ਸ਼ਾਦੀ ਕਰਨੀ ਅੰਮਾ ਤਾਂ ਨਹੀਂ ਕਰਨ ਦੇਣੀ ਅੰਮਾ ਮੇਰੀ ਕਿਵੇਂ ਉਹਦੇ ਨਾਲ ਸ਼ਾਦੀ ਕਰਦੀ ਅੰਮਾ ਵੀ ਤਾਂ ਨਾ ਹੋਈ ਮੇਰੀ ਦੁਸ਼ਮਣ ਹੁਣ ਜਿਹੜੀ ਮੇਰਾ ਪਿਆਰ ਲਵੋ ਮੁੱਕ ਸਾ ਇਹਦੇ ਨਾਲ ਨਾ ਬੜਾ ਰੁਬੀਨਾ ਨੂੰ ਕਰਦਾ ਕਾਲ ਹੈ ਦੋ ਦੇ ਹੋ ਗਏ ਮੈਂ ਕੋਈ ਨਹੀਂ ਗਿਆ ਚੱਲ ਅੱਜ ਹੋ ਆਉਂਦਾ ਹੈਲੋ ਕੀ ਹਾਲ ਹੈ ਰੁਬੀਨਾ ਹਾਂਜੀ ਜਾਨੂੰ ਠੀਕ ਤੁਸੀਂ ਸੁਣਾਓ ਠੀਕ ਅੱਲਾ ਦਾ ਸ਼ੁਕਰ ਹੈ ਅੱਲਾ ਦਾਸ ਮਾਂ ਘਰ ਆਈ ਜਾਂ ਕੋਈ ਨਾ ਨਹੀਂ ਅੰਮੀ ਉਧਰ ਬਾਹਰ ਤੰਦੂਰੀ ਤੇ ਰੋਟੀਆਂ ਲਾਉਣ ਗਈ ਹੋਈ ਹੈ ਹੋਰ ਸੁਣਾ ਮੇਰੀ ਜਾਨ ਠੀਕ ਹੈ ਮੈਂ ਠੀਕ ਹਾਂ ਲਾਵਾਂ ਚੱਕਰ ਹੈਲਾ ਵੇਖ ਲਵੀ ਤੇਰੀ ਮਾਂ ਹੀ ਨਾ ਆ ਜਾਵੇ ਉੱਤੋਂ ਫਿਰ ਅੱਜ ਤੂੰ ਰਹਿੰਦੇ ਫਿਰ ਸਵੇਰੇ ਆ ਜਾ ਸੀ ਹੁਣ ਤੋਂ ਤਾਂ ਕੋਈ ਨਹੀਂ ਪਤਾ ਕਿ ਲੈਵੀ ਆਵੇ ਹੈਲਾ ਤੇ ਗਈ ਹੋਈ ਆ ਫੋਨ ਤੇ ਹੀ ਗੱਲ ਕਰਦੇ ਹੋ ਉਹਨੂੰ ਕੋਈ ਪਤਾ ਤਾਂ ਨਹੀਂ ਲੱਗਾ ਸ਼ੱਕ ਸ਼ੁਕ ਤਾਂ ਨਹੀਂ ਸੂ ਹੋਇਆ ਨਹੀਂ ਉਹਨੂੰ ਹਲੇ ਤੇ ਮੇਰੇ ਤੇ ਤਾਂ ਕੋਈ ਸ਼ੱਕ ਵੀ ਕੋਈ ਨਹੀਂ ਹਾਂ ਉਹਨੂੰ ਮੋੜ ਵੀ ਕੋਈ ਨਹੀਂ ਆਉਣਾ ਅਸੀਂ ਗੇਮ ਹੀ ਹੋ ਜਾਈ ਕਰਸਾਂ ਹੈਲਾ ਤੇ ਉਹਨੂੰ ਪਤਾ ਨਾ ਲੱਗੇ ਬਈ ਤੂੰ ਮੁਬਸ਼ਰ ਨਾਲ ਗੱਲ ਕਰਦੀ ਹੈ ਹੋਰ ਮੈਂ ਠੀਕ ਹਾਂ ਤੂੰ ਸੁਣਾ ਪਤਾ ਹੀ ਮੈਂ ਤੈਨੂੰ ਬਹੁਤ ਪਿਆਰ ਕਰਦਾ ਹੋਰ ਮਾਂ ਤੇਰੀ ਤਾਂ ਹੈ ਹੀ ਬੁੱਢੀ ਜਿਹੀ ਉਹਦੀ ਉਮਰ ਹੀ ਬਹੁ ਹੈ ਤੇ ਐਵੇਂ ਮੈਨੂੰ ਆਉਂਦੀ ਹੈ ਨਿਕਾਹ ਕਰ ਮੇਰੇ ਨਾਲ ਨਿਕਾਹ ਕਰ ਵੇਖ ਤਾਂ ਸਹੀ ਭਲਾ ਮੇਰੀ ਮਾਂ ਦੇ ਕੰਮ ਹੁੰਦੇ ਕਰ ਤੂੰ ਚੈੱਕ ਕਰ ਬੁੱਢੀ ਸਮਾਣੀ ਤੇ ਧੀ ਨੂੰ ਉਜਾੜਦੀ ਪਈ ਹੋਰ ਇਹ ਸੁਣਾ ਤੂੰ ਤਾਂ ਮੇਰੀ ਜਾਨ ਹੈ ਯਾਰ ਮੈਂ ਤੇਰੇ ਨਾਲ ਸ਼ਾਦੀ ਕਰਨੀ ਮੈਂ ਆਗਾ ਤਿੰਨ ਕਿਵੇਂ ਜਾਵਣ ਦੇਵਾਂ ਕਿਸੇ ਨਾਲ ਹੋਰ ਹੀ ਹੱਲੇ ਆ ਤੇਰੀ ਮਾਂ ਜਿਹੜੀ ਹੈ ਨਾ ਉਹ ਕਬਾਬ ਵਿੱਚ ਅੱਡੀ ਬਣੀ ਹੋਈ ਹੈ ਤੂੰ ਥੋੜਾ ਦੂਰ ਹੀ ਰਵੀ ਨਾ ਮੇਰੀ ਮਾਂ ਦੇ ਕਰੀਬ ਨਾ ਨਾ ਇੰਨਾ ਹੋਵੀ ਉਹ ਕਬਾਬ ਵਿੱਚ ਅੱਡੀ ਨਾ ਬਣ ਸੀ ਜਿੱਲੇ ਤੇਰਾ ਦਿਲ ਤੂੰ ਆਪ ਮੇਰੇ ਲਈ ਪਿਆਰ ਰੱਖੀ ਆ ਮੇਰੇ ਨਾਲ ਦੀ ਤਵੱਜੋ ਰੱਖੀ ਉਹਦੇ ਨਾਲ ਕੋਈ ਗੁਫ਼ਤਗੂ ਵੀ ਨਾ ਕਰੀ ਚਲੋ ਠੀਕ ਹੈ ਚੰਗਾ ਠੀਕ ਹੈ ਆਪਣਾ ਖਿਆਲ ਰੱਖੀ ਤੂੰ ਵੀ ਆਪਣਾ ਖਿਆਲ ਰੱਖੀ ਅੱਲਾ ਹਾਫਿਜ਼ ਤੇਰਾ ਖਿਆਲ ਤਾਂ ਮੈਂ ਰੱਖ ਲੈਨੀ ਆ ਇਹਦੇ ਹੋ ਮਾਂ ਤਾਂ ਬੁੱਢੀ ਹੋ ਗਈ ਚਿੱਟਾ ਸਿਰ ਹੋ ਗਿਆ ਹੈ ਤੇ ਤੂੰ ਕੀ ਹੈ ਤੂੰ ਕੀ ਹੈ ਹੁਣ ਤੂੰ ਮੈਨੂੰ ਦੱਸੇ ਸੈਂ ਬਈ ਮੈਨੂੰ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ ਤੇਰੀਆਂ ਤੰਗਾ ਤਰੋੜ ਦੇ ਸਮੇਂ ਤੇ ਸ਼ਰਮ ਸ਼ਰਮ ਆਇਆ ਸ਼ਰਮ ਆਇਆ ਸ਼ਰਮ ਆਇਆ ਕੋਈ ਨਹੀਂ ਗੈਰਤ ਕੋਈ ਨਹੀਂ ਕਿਦਾਈ ਤੱਬ ਕੇ ਮਾਰ ਜਾ ਤੈਨੂੰ ਪਾਗ ਕੋਸ ਕਿੱਡਾ ਵੱਡਾ ਕੀਤਾ ਸ਼ਾਲਾ ਫੋਨ ਨਾ ਜਾਵੇ ਤੂੰ ਤਾਂ ਮਰ ਹੀ ਜਾਵੇਂ ਆ ਤੂੰ ਜਮਦੀ ਮਾਰ ਜਾਵੇਂ ਆ ਉਹ ਤੂੰ ਮਰ ਕਿਉਂ ਨਹੀਂ ਗਿਆ ਮੈਂ ਤਾਂ ਨਹੀਂ ਸ਼ਾਮ ਦਾ ਟਾਈਮ ਹੈ ਤੂੰ ਕਿਦਾਈ ਫੋਨ ਹੀ ਹੋ ਜਾ ਕਿਉਂ ਮੇਰੀ ਜ਼ਿੰਦਗੀ ਉਜਾੜ ਛੱਡੀ ਏ ਕਿਉਂ ਮੇਰੀ ਜ਼ਿੰਦਗੀ ਤੂੰ ਖਰਾਬ ਕਰ ਛੱਡੀ ਤੇਰਾ ਕੰਨਾ ਖਰਾਬ ਹੋਵੇ ਤੇਰਾ ਬੇੜਾ ਖਰਾਬ ਹੋਵੇ ਮੈਨੂੰ ਤੂੰ ਆਉਂਦੀ ਹੈ ਮੇਰੇ ਕੋਲ ਫੋਨ ਕੋਈ ਨਹੀਂ ਮੋਬਾਈਲ ਰੱਖਿਆ ਹੋਇਆ ਹੈ ਤੂੰ ਕਿਉਂ ਮੇਰੇ ਤੂੰ ਮੇਰੇ
ਗੱਲ ਕੀਤੀ ਹੈ ਲੱਗੀ ਹੋ ਯਾ ਮੂੰਹ ਕਿੰਦੇ ਨਾਲ ਗੱਲ ਕੀਤੀ ਦੱਸ ਕਿਸੇ ਨਾਲ ਮੈਨੂੰ ਕੀਤੀ ਮੈਂ ਗੱਲ ਕੀ ਆਂਦੀ ਪਈ ਮੇਰੀ ਮਾਂ ਦੇ ਕਰਤੂਤ ਵੇਖ ਨਹੀਂ ਮੇਰੇ ਕਰਤੂਤ ਵੇਖੇ ਨੇ ਇਤਨੇ ਸਾਲਾਂ ਚ ਤੈਨੂੰ ਮੈਂ 18 ਸਾਲਾਂ ਦੀ ਤੂੰ ਹੋ ਗਈ ਹੈ ਹੁਣ ਤੂੰ ਮੈਨੂੰ ਦੱਸਣੇ ਨੇ ਮੇਰੇ ਕਿਹੜੇ ਕਰਤੂਤ ਨੇ ਕਿਹੜੇ ਯਾਰ ਨਾਲ ਗੱਲ ਕੀਤੀ ਓਏ ਫੋਨ ਤੇ ਲੱਗੀ ਰਹੀ ਓਏ ਮੈਂ ਇਸ ਮੋਬਾਈਲ ਦੇ ਵਿੱਚ ਇਹਨੂੰ ਖੋਲ ਕੇ ਕਿਵੇਂ ਖੁੱਲਸੀ ਪਿਓ ਕੋਈ ਨਹੀਂ ਮੈਨੂੰ ਇਹਦੇ ਪਾਸ ਮੈਂ ਤੈਨੂੰ ਦੱਸ ਮੈਂ ਇਹਨੂੰ ਤਰੋੜ ਛੱਡਣਾ ਮੈਂ ਵਗਾਵਾ ਮਾਰਨਾ ਮੈਂ ਤੈਨੂੰ ਦੱਸਦੀ ਪਈ ਦੱਸ ਕੋਈ ਨਹੀਂ ਮੈਂ ਅੱਛਾ ਖੋਲ ਕੁਝ ਨਹੀਂ ਆਂਦੀ ਕੋਈ ਨਹੀਂ ਮੈਂ ਖੋਲਣਾ ਖੋਲ ਤਾਂ ਸਹੀ ਕਹਿੰਦੀ ਮੈਂ ਕੋਈ ਨਹੀਂ ਖੋਲਣਾ ਮੈਂ ਤੇਰੀ ਕਿੱਚੀ ਗੋੜ ਛੱਡਣੀ ਮੈਂ ਤੈਨੂੰ ਦੱਸਾਂ ਤੂੰ ਮੈਨੂੰ ਮਾਰ ਗੱਸ ਮੈਂ ਐ ਵੇਖ ਦੁਬਾਰਾ ਕਾਲ ਆਂਦੀ ਪਈ ਚੁੱਪ ਕਰ ਹੈਲੋ ਇਹ ਤਾਂ ਮੁਬਸ਼ਿਰ ਹੈ ਨਹੀਂ ਕਿਹੜਾ ਇਹ ਤਾਂ ਮੁਬਸ਼ਿਰ ਹੈ ਤੂੰ ਮੁਬਸ਼ਿਰ ਨਾਲ ਗੱਲਾਂ ਕਰਦੀ ਰਹੀ ਹੈ ਮੁਬਸ਼ਿਰ ਨਾਲ ਗੱਲ ਕਰਦੀ ਰਹੀ ਹੈ ਹਾਂ ਮੁਬਸ਼ਿਰ ਨਾਲ ਗੱਲ ਕਰਦੀ ਰਹੀ ਹੈ ਤੂੰ ਮੁਬਸ਼ਿਰ ਨਾਲ ਗੱਲ ਕਰਦੀ ਹੈ ਤੂੰ ਮਾਰ ਕਿਉਂ ਨਹੀਂ ਜਾਂਦੀ ਤੂੰ ਮੇਰੀ ਜ਼ਿੰਦਗੀ ਕਿਉਂ ਜਾੜ ਛੱਡੀ ਹੈ ਨਿਕਲ ਜਾ ਮੈਂ ਪਿਆਨੀ ਸਭਾ ਆ ਜਾ ਥੂ ਪਰ ਨਿਕਲ ਜਾ ਮੈਂ ਪਿਆਨੀ ਆ ਅਸ਼ਾਲਾ ਮਾਰੇ ਜਾਵੇਂ ਤੂੰ ਤਾਂ ਤੂੰ ਕਿਉਂ ਜ਼ਿੰਦਾ ਹੈ ਤੂੰ ਮੇਰੇ ਵਾਸਤੇ ਤੂੰ ਮੇਰਾ ਤੂੰ ਕਿੱਥੇ ਗਿਆ ਤੇ ਤੂੰ ਪਾਣੀ ਫੇਰ ਛੱਡਿਆ ਤੇ ਤੂੰ ਕੀ ਆਨਾ ਮੈਨੂੰ ਤੂੰ ਇੱਕ ਵਾਰ ਹੁਣ ਕਰ ਫੋਨ ਉਹ ਕੀ ਆਨਾ ਮੈਂ ਬੜਾ ਚੌਧਰੀ ਆ ਇਹ ਚੌਧਰੀ ਹੈ ਇਹ ਚੌਧਰੀਆਂ ਦਾ ਕੰਮ ਹੈ ਦੀ ਨਾਲ ਵੀ ਤੇ ਮਾਂ ਨਾਲ ਵੀ ਲੱਖ ਲਾਨਾ ਦੀ ਨੇ ਜੰਨੇ ਤੇ ਲਾਨਾ ਦੀ ਨੇ ਕੁੱਤੇ ਆ ਤੂੰ ਰਾਜ ਘਰ ਵੜ ਮੈਂ ਤੇਰੀ ਲੱਗ ਨਾ ਤਰੋੜ ਛੱਡੀ ਆ ਨਾ ਕੁੱਤੀ ਆ ਜ਼ਿੰਦਗੀ ਖਰਾਬ ਕਰ ਛੱਡੀ ਗੰਦੀ ਔਲਾਦ ਇਸ ਗੰਦੀ ਔਲਾਦ ਦੇ ਮਗਰ ਸਾਰੀ ਜ਼ਿੰਦਗੀ ਸ਼ਾਦੀ ਨਹੀਂ ਕੀਤੀ ਹੁਣ ਅਗਰ ਕਿਸੇ ਕੁੱਤੇ ਨਾਲ ਮੈਂ ਕਰੂੰ ਹਮ ਤੇ ਹੁਣ ਉਹ ਕੁੱਤਾ ਧੀ ਤੇ ਯਾਖ ਰੱਖਿਆ ਹੋਇਆ ਨੇ ਲੱਖ ਲਾਨਾ ਦੀ ਜੋ ਜ਼ਿੰਦਗੀ ਤੇਰੀ ਹੁਣ ਵੇਖ ਲੈ ਕੇ ਦਿੱਤਾ ਨੇ ਕਿੱਡਾ ਵੱਡਾ ਸਾਰਾ ਰੱਖਿਆ ਨੇ ਮੈਨੂੰ ਆਂਦੀ ਮੇਰੇ ਕੋਲ ਫੋਨ ਕੋਈ ਨਹੀਂ ਦੀ ਤੇ ਗਈ ਮੇਰੀ ਹੱਥੋਂ ਨਿਕਲ ਮੈਂ ਆਪ ਹੀ ਕੋਈ ਸਕੀਮ ਲੜਨੀ ਆ ਹੈਲੋ ਹਾਂਜੀ ਹਾਂ ਮੁਬਸ਼ਿਰ ਕਿਦੇ ਹੈ ਮੈਂ ਇਥੇ ਹਾਂ ਤੁਹਾਡੇ ਗਵਾੜ ਹੀ ਵਦਾ ਅੱਛਾ ਗਵਾੜ ਵਦਾ ਤੇ ਚੱਕਰ ਨਹੀਂ ਉਲਾਇਆ ਘਰ ਸਾਡੇ ਨਹੀਂ ਤੁਸੀਂ ਫੋਨ ਹੀ ਕੋਈ ਨਾ ਕੀਤਾ ਮੈਂ ਮੋੜ ਉੱਦੇ ਕੀ ਕਰਨਾ ਨਹੀਂ ਚੱਕਰ ਤਾਂ ਤੁਸੀਂ ਲਾਉਣਾ ਹੈ ਨਾ ਇੱਕ ਵਾਰੀ ਤੇ ਮੈਂ ਹੁਣ ਆ ਜੰਨਾ ਵੇਲਾ ਹੀ ਆ ਹਾਂ ਵੇਲਾ ਹੈ ਤੇ ਮੋੜ ਹੁਣੇ ਆ ਜਾ ਚੱਕਰ ਲਾ ਦੇ ਚਲੋ ਠੀਕ ਹੈ ਮਾਮਨਾ ਤੇ ਨਾ ਮੈਂ ਜ਼ਰੂਰੀ ਗੱਲ ਕਰਨੀ ਆ ਤੂੰ ਹੁਣੇ ਮੈਂ ਹੁਣੇ ਆਇਓ ਠੀਕ ਹੈ ਤੂੰ ਸੱਦੇ ਮੈਂ ਨਾ ਇਹਨੂੰ ਅੱਜ ਆ ਲੈਣ ਦੇ ਸਕੀਮਾਂ ਉਹ ਕਹਿੰਦੇ ਨੇ ਸਭ ਵੀ ਮਰ ਜਾਵੇ ਲਾਠੀ ਵੀ ਵੱਜ ਜਾਵੇ ਇਹਦੀ ਉਹ ਗੱਲ ਹੈ ਇਹ ਤੂੰ ਮੈਂ ਮਾਂ ਨੂੰ ਹੀ ਪਟਾਇਆ ਇਹ ਤੂੰ ਧੀ ਨੂੰ ਹੀ ਪਟਾਇਆ ਨੇ ਕਿਹਦੇ ਰਹਿ ਗਿਆ ਹਲੇ ਤੱਕ ਨਹੀਂ ਆਇਆ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਆ ਗਏ ਠੀਕ ਅੱਜ ਕਿਉਂ ਪਰੇਸ਼ਾਨ ਹੈ ਕਿਹੜੀ ਜ਼ਰੂਰੀ ਗੱਲ ਕਰਨੀ ਨਹੀਂ ਕੋਈ ਨਹੀਂ ਪਰੇਸ਼ਾਨ ਮੈਂ ਬਸ ਇਵੇਂ ਬੈਠੀ ਹਾਂ ਮੈਂ ਸੋਚੇ ਚਲੋ ਅੱਜ ਚੌਧਰੀ ਨੂੰ ਯਾਦ ਹੀ ਕਰ ਲਈਏ ਬੜੀ ਗੱਲ ਹੈ ਅੱਛਾ ਖੈਰ ਆਈ ਖੈਰ ਬਸ ਕਿਹੜੀ ਖੈਰ ਹੋਣੀ ਹੈ ਮੈਂ ਆਖੇ ਚਲੋ ਪੁੱਛ ਲਵਾਂ ਇੱਕ ਵਾਰੀ ਹੋਰ ਮੈਂ ਤੈਨੂੰ ਪੁੱਛੂਆਂ ਬਈ ਗੱਲ ਤਾਂ ਆਪਣੀ ਉਹ ਹੈ ਨਾ ਜਿਹੜੀ ਤੂੰ ਮੈਨੂੰ ਆਖੇ ਵੀ ਮੈਂ ਤੇਰੇ ਨਾਲ ਨਿਕਾਹ ਕਰਸਾਂ ਤੈਨੂੰ ਮੇਰੇ ਤੇ ਯਕੀਨ ਕੋਈ ਨਾ ਮੈਨੂੰ ਬੜਾ ਗਰਟ ਯਕੀਨ ਹੈ ਤੂੰ ਜਾ ਤੇ ਮੋੜ ਮੈਂ ਤੇਰੇ ਫੋਨ ਕਰ ਸਾ ਮੋੜ ਆ ਜਾ ਮੋੜ ਆਪਣੇ ਘਰ ਕਰ ਚਲ ਠੀਕ ਹੈ ਠੀਕ ਹੈ ਅੱਜ ਪਰੇਸ਼ਾਨ ਹੈ ਖੈਰ ਨਹੀਂ ਨਹੀਂ ਕੋਈ ਪਰੇਸ਼ਾਨ ਨਹੀਂ ਮੇਰੀ ਤੇਰੇ ਨਾਲ ਉਹ ਗੱਲ ਹੈ ਮੈਂ ਤੇਰੇ ਨਾਲ ਨਿਕਾਹ ਕਰ ਸਾ ਅੱਜ ਤੋਂ ਇਤਨੇ ਦਿਨ ਪਿੱਛੂ ਸਦਿਆ ਤਾਂ ਮੈਂ ਆਇਆ ਅੱਛਾ ਨਹੀਂ ਬਸ ਮੈਂ ਆਖਿਆ ਪੁੱਛ ਲਵਾਂ ਮੇਰੇ ਦਿਲ 'ਚ ਆਈ ਗੱਲ ਮੈਂ ਪੁੱਛ ਲਈ ਚਲੋ ਠੀਕ ਠੀਕ ਇਹਦਾ ਮਕਸਦ ਇਹ ਬਣਦਾ ਹੈ ਪਿੱਛੂ ਔਰ ਆਪਣੀ ਗੱਲ ਤੇ ਖੜੋਤਾ ਹੈ ਉਥਾਂ ਹੀ ਜੋ ਕੁਝ ਵੀ ਕਰਿੰਦੀ ਪਈ ਹੈ ਜਿਹੜਾ ਕੰਮ ਗਲਤ ਕਰਿੰਦੀ ਪਈ ਮੇਰੀ ਧੀ ਕਰਿੰਦੀ ਪਈ ਸਾਰੀ ਫਸਾਦ ਦੀ ਜਾਣ ਮੇਰੀ ਧੀ ਹੈ ਸਾਰੇ ਕੰਮਾਂ ਨੂੰ ਵਿਗਾੜਨ ਵਾਲੀ ਮੇਰੀ ਧੀ ਹੈ ਇਸੇ ਸਾਰੇ ਕੰਮ ਇਸੇ ਵਿਗਾੜੇ ਨੇ ਮੈਂ ਇਸੇ ਫਸਾਦ ਦੀ ਜਾੜ ਨੂੰ ਇਸੇ ਹਰਾਮਦੀ ਨੂੰ ਮੈਂ ਇਸੇ ਨੂੰ ਸਾਈਡ 'ਤੇ ਕਰਿੰਦੀ ਹਾਂ ਛੂਹਰ ਮੇਰੇ ਨਾਲ ਠੀਕ ਹੈ ਮੈਂ ਉਸ ਤੋਂ ਬਾਅਦ ਇਹਨੂੰ ਖਤਮ ਕਰਨ ਤੋਂ ਬਾਅਦ ਉਹਦੇ ਨਾਲ ਨਿਕਾਹ ਕਰ ਲਏ ਸੀ ਮੈਨੂੰ ਕਰਨਾ ਹੀ ਇਵੇਂ ਚਾਹੀਦਾ ਅੱਜ ਆ ਲੈਣ ਦੇ ਅੱਜ ਮੈਂ ਇਹਦਾ ਕੰਮ ਤਮਾਮ ਕਰਿੰਦੀ ਹਾਂ ਅਤੇ ਉਹਦੇ ਨਾਲ ਨਿਕਾਹ ਕਰਿੰਦੀ ਹਾਂ ਅਗਰ ਮੈਂ ਉਹਨੂੰ ਸਿੱਧੀ ਗੱਲ ਕਰਦੀ ਹਾਂ ਛੂਹਰ ਮੇਰੇ ਹੱਥ 'ਚੋਂ ਨਿਕਲ ਜਾਵੇ ਰੁਬੀਨਾ ਨਹੀਂ ਆਵਾਜ਼ ਨਹੀਂ ਦੇ ਸਕਦੀ ਅੱਗੂ ਆ ਰਹੀ ਆ ਰਹੀ ਆ ਉਰੇ ਆ ਇੱਕ ਵਾਰੀ ਮੇਰੀ ਗੱਲ ਸੁਣ ਐਡੀ ਤੂੰ ਸ਼ਰੀਫ ਨਹੀਂ ਹੈ ਐਡੀ ਹਰਜਾਨੀ ਬਣਨ ਦੀ ਕੋਈ ਲੋੜ ਨਹੀਂ ਹੈ ਠੀਕ ਹੈ ਨਾ ਹਾਂਜੀ ਅੰਮੀ ਐਡੀ ਤੂੰ ਫਰਮਾ ਬਰਦਾਰ ਹੋਵੇ ਨਾ
ते तू मेरी जड़ा ना वड्या जेड़े काम तू कीते ने ना पूरे छोट गई चोंड कुत्ती तू छोट गई है किसे लोड़ दियो मैं आज मेरे नाल हो मैं चंगा हो गया मार गई एक केड़े काम दी आई अजाब ही हाई एक दीदी माँ एक दीदी माँ है पर हमारी जे मगरू लत्थी मेरे नाज़रीन मैं हूं नुमान और आप देख रहे हैं नुमान टीवी। नाज़रीन आज की स्टोरी जो हमने बनाई है हमें व्हाट्सएप पे सेंड की गई है और ये स्टोरी रहीम यार खान की नाज़रीन स्टोरी है वहाँ से हमें किसी ने व्हाट्सएप पे सेंड की है। ये एक बेट माँ ने एक ही लड़का था उससे माँ ही प्यार करती थी लेकिन वो लड़का माँ के बहाने जाता था उसे उसकी बेटी अच्छी लगी तो वो उससे प्यार करने लगा। तो इसी तरह मतलब कि लड़के ने जान सा दिया उसकी माँ को प्यार का और उसकी बेटी के साथ इश्क अपना चलाता रहा। तो इसी तरह जब माँ को पता चला कि उसकी जो बेटी है वो उसके साथ फिट है प्यार करती है जिसके साथ उसकी माँ करती है तो उसने अपना रास्ता साफ करने के लिए तो उसने अपनी बेटी को कत्ल कर दिया। तो नाज़रीन ये स्टोरी हमें भेजी गई तो हमने उस पर मेहनत की है बनाई है कोशिश की है। तो मज़ीद हम भाई मुबशिर से कहेंगे मैडम सनम से कहेंगे और मैडम मैडम रुबीना से कहेंगे कि वो क्या लेसन देना चाहेंगे। जी अस्सलाम वालेकुम नाज़रीन, मैं सभी दोस्तों से रिक्वेस्ट करूंगी कि हम लोगों ने बहुत मेहनत करते हैं आप लोगों को हंसाने के लिए और हंसाने से हट के जो ओरिजिनल बात होती है जो रियल लाइफ में चल रहा होता है वो सब कुछ दिखाने के लिए आप लोगों की ये जो नज़र वो कहते हैं कि आंखों के ऊपर पट्टी है वो हटाने के लिए ये बताने के लिए कि ये कुछ आज ये सब कुछ चल रहा है दुनिया में आप प्लीज़ सच से आगाह हो जाएं क्योंकि सच्चाई यही है प्यार नहीं होता है प्यार मोहब्बत एकदम बकवास होती है ये मेरा कहना है मैं नहीं मानती इस बात को लेकिन मैं सबसे यही रिक्वेस्ट करूंगी कि प्यार अगर कोई करता भी है तो किसी को धोखे में नहीं रखना चाहिए जैसे कि मैंने किया मतलब कि हकीकत दिखाने के लिए मुबशिर जी आपके सामने हैं और ये हमारी बेटी इट्स मीन्स के जो थी वो भी आपके सामने सब कुछ आपके सामने है। सब दोस्तों से रिक्वेस्ट है हकीकत से आगाह रहें और हकीकत को माने जो हकीकत है वही हकीकत है ये सब कुछ बकवास होता है हकीकत नहीं होता है किसी के कहने पे किसी को कत्ल नहीं करना चाहिए एक दूसरे को इंसान इंसान को मार रहे हैं ये गलत बात है क्या कहेंगे आप नाज़रीन ये जो स्टोरी हमें भेजी गई है साथ एक पिक भी सेंड की गई है। एक्चुअली ये स्टोरी इस तरह थी कि जो माँ ने बेटी को कत्ल किया था और कत्ल करके फिर फेंका तो उसको कुत्ता खा गया मतलब कि जो बेटी की शक्ल थी जो चेहरा था उसको कुत्ते ने दबोच लिया। तो वो नाज़रीन हम वो सीन कर नहीं पाए नहीं कर पाए क्योंकि हम मुसलमान हैं और हमारे अंदर इतनी हिम्मत इतना जज्बा नहीं है। स्टोरी पे हमने वर्क किया है लेकिन वो कुत्ते वाला जो सीन है हम ये आपको पिक्चर दिखा देते हैं जो हमें सेंड की गई है वो पिक्चर आप देख रहे हैं स्क्रीन पे। तो अब तक के लिए अल्लाह हमारे चैनल को देखें सब्सक्राइब करें लाइक करें शेयर करें कमेंट्स में बताना मत भूलिए कि आप लोगों को वीडियोस कैसी लगी। नारा लगाते हैं पाकिस्तान जिंदाबाद।